इंडस्ट्री भी देख रहे सारे दर्शकों का बहुत बहुत स्वागत। दोस्तों आप अज पहुँचे हुए हैं ब्रिस्बेन सिख खेडा जिहड़ियां कि रीजनल हो रही डेडिकेटेड टू पर्थ ते मैनसफील्ड। बहुत वधिया इलाका ब्रिस्बेन का, गार्डन सिटी तो सीधा रोड जो तुम गेटवे वल नूं चलते हैं तो उत्थे कॉर्नर के उत्ते ही यह ईगल स्पोर्ट्स कंपलैक्स के अज गेम्स जिहड़ियां हो जा रही। जदों असी इत्थे एंटर होए आ, एंटर होंदे ही सब तो पहली जिहड़ी साडी नज़र आ उह साडी पई आ इत्थे 98.1 FM 4EV रेडियो दे उत्ते। बड़ियां पुरानियां सांझां ने साडियां, जे कह लो कि इंडस्ट्री तक असी पहुंचे हाँ तो साडी शुरुआत इत्थों हुई आ रेडियो 4EV तो। ते रशपाल भाजी हुणी, हरजीत लसाड़ा हुणी, जगजीत खोसा हुणी, सारे जिहड़े दोस्त आ इस रेडियो 4EV की पैदायश हैगे ने। तो बहुत वड्डी भूमिका यह रेडियो निभा रहा पहला, तो अज भी इतने निभाने के लिए तैयार बर तैयार है। तो अपनी जी लाइव रेडियो फ्रीकुएंसी के नाल लोगों तक अपनी आवाज़ जी पहुँचा रहे हैं, खास तौर पर पंजाबियों की। हर साल जो भी गेम्स होंदिया ने, ईवन के एडिलेड के पूरी ब्रॉडकास्टिंग, सिडनी के हर जगह के उत्ते भी ब्रॉडकास्टिंग 4EV रेडियो ने हमेशा ब्रिस्बेन ने की है। तो असी आस करते हैं कि इस तरह ये जड़ा सांझ आ, चाहे इंडस्ट्री भी दी, रेडियो 4EV दी, प्रेस क्लब दी, इस तरह बरकरार रहे। तेतीवियां सिख गेम्स जिहड़ियां कि डेडिकेटेड टू पर्थ पर हो रही ने रीजनल तौर के उत्ते क्वींसलैंड मैनसफील्ड की ग्राउंड के ईगल स्पोर्ट्स कंपलैक्स। जो तुम गार्डन सिटी तो गेटवे वाले एग्जिट में छड़ते हैं, एंट्री करते हैं, उत्थे कॉर्नर के उत्ते कंपलैक्स है जिथे गेम्स दो दिन चल रही हैं, अज तो भलके ईस्टर फ्राइडे तो ईस्टर सैचरडे। बहुत वड्डी रौनक लगी हुई है, भावें कि ये सिर्फ क्वींसलैंड सूबे दियां कोविड करके बहुत वड्डी मार पई आ, पर फिर भी ये खुशखबरी आ कि असी फिर कट्ठे होण लगे हाँ। पिछले साल ये गेम्स पोस्टपोन्ड हो गई या हो नहीं पाइया, कैंसल्ड हो गई कह सकते हो तुसीं। इस बार प्रबंधकों ने उहदा ये कढ़िया कि ये रीजनल तौर के उत्ते करवाइया जाण। ते अज इस दरम्यान एनसिक नैशनल फैडरल कमेटी तो साडे नाल मनजीत बोपा राय जी हैगे ने, जिहड़े कि कल्चरल कोऑर्डिनेटर डायरैक्टर के तौर के उत्ते काम करते हैं। जे कह दईए कि मीडिया जां कम्यूनीकेशन जां कल्चरल कोई भी एक्टिविटीज़ हैगी आ, ईवन पंजाबी भाषा के लिए काम करते हैं, उहदे सारयां नूं इह डील करते हैं। मनजीत बोपरा जी बहुत बहुत स्वागत है तुहाडा, सति श्री अकाल। इंडोज TV का असीं सब तो पहलां बहुत बहुत धन्यवाद, तुहाडी सारी समुची टीम पंछे जिहड़े रिपोर्टर ने आई हुई है। तो 33वीं सिख गेमां जिहड़ियां पर्थ नूं डेडिकेटेड ने, ब्रिस्बेन दी एनसेक क्वींसलैंड ऑर्गेनाइज कर रही है, ते तुसीं तुहाडा बहुत धन्यवाद, तुसीं बहुत वधिया कवरेज कर रहे हो चारे पासे। मनजीत बोपरा जी, मैं उधर देख रहा सी वे 50+ चल रहा, साडे बहुत सारे फ्रेंड आ 50+ फुटबॉल खेड रहे सी, ते मैं उत्थे गलबात कर रहा सी, वह कहिंदे वी साडे तां जवानी चढ़ी जांदी आ। पिछले 12-13 सालां तों मैं वी तुहानूं देखदा जांदा वी तुसीं वी निखरदे जांदे आ, कारण की आ? देखो इह तां इह हुंदा है ਬਈ ਤੁਸੀਂ ਡਾਕਟਰਾਂ ਦੀ ਗੱਲ ਧਿਆਨ ਨਾਲ ਸੁਣੋ ਅਤੇ ਕੰਮ ਕਰਦੇ ਰਹੋ ਡਟ ਕੇ, ਅਤੇ ਜਿਹੜੀ ਤੁਹਾਡੀ ਸੋਚ ਆ ਪੋਜ਼ਿਟਿਵ ਰੱਖੋ ਉਹ, ਅਤੇ ਵਧੀਆ ਖੁਰਾਕ ਖਾਓ, ਇਹ ਦੇਸ਼ ਦੇ ਵਿੱਚ ਸਾਰਾ ਕੁਝ ਮਿਲਦਾ। ਅਤੇ ਇਸ ਕਰਕੇ ਮੈਂ ਤਾਂ ਆਹ ਸਾਲ 65 ਦਾ ਹੋ ਜਾਣਾ, 25 ਮੈਨੂੰ ਸਿੱਖ ਗੇਮਾਂ ਦੇ ਵਿੱਚ ਕੰਮ ਕਰਦੇ ਨੂੰ ਹੋ ਗਿਆ, ਹੁਣ ਉਸ ਤੋਂ ਵੀ ਉੱਪਰ ਹੋ ਗਿਆ ਜਿਹੜੇ 50+ ਆ। ਹਾਂਜੀ, ਮੈਂ ਉਹਨਾਂ ਤੋਂ ਉੱਪਰ। ਹਾਂਜੀ, ਠੀਕ ਆ। ਖੈਰ ਮਜ਼ਾਕ ਨਾ ਮਜ਼ਾਕ ਰਿਹਾ, ਪਰ ਅਸਲ ਵਿੱਚ ਤੰਦਰੁਸਤੀ ਇਹ ਵੀ ਹੈਗੀ ਆ ਕਿ ਅਸੀਂ ਆਪਣਾ ਟਾਈਮ ਸਿਰਫ ਕੰਮਾਂ ਕਾਰਾਂ ਤੱਕ ਹੀ ਨਹੀਂ ਸੀਮਤ ਰੱਖਦੇ, ਅਸੀਂ ਆਪਣਾ ਕੰਮ ਕਾਰ ਡੈਡੀਕੇਟ ਕਰਦੇ ਹਾਂ ਸਮਾਜ ਨੂੰ। ਸਮਾਜ ਤੋਂ ਦੁਆਵਾਂ ਮਿਲਦੀਆਂ, ਸੇਵਾ ਦੀ ਭਾਵਨਾ ਸਾਨੂੰ ਜ਼ਰੂਰ ਮਿਲਦੀ ਆ, ਜਿਹੜੀ ਕਿ ਸਰੀਰਕ ਤੌਰ 'ਤੇ ਮਾਨਸਿਕ ਤੌਰ ਦੇ ਉੱਤੇ ਤੰਦਰੁਸਤ ਵੀ ਦਿੰਦੀ ਆ। ਪਰ ਸਾਹਿਬ ਖੈਰ ਆਪਣੇ ਮੁੱਦੇ ਵੱਲ ਨੂੰ ਆਉਂਦੇ ਹਾਂ ਆਪਾਂ, ਅਤੇ ਸਿੱਖ ਗੇਮਸ ਹੋ ਰਹੀਆਂ ਆ, ਇੱਕ ਫੈਡਰਲ ਕਮੇਟੀ ਆ ਇਹ ਰੀਜਨਲ ਤੌਰ ਦੇ ਉੱਤੇ ਹੋ ਰਹੀਆਂ। ਫੈਡਰਲ ਕਮੇਟੀ ਆ ਕਿ ਜਿਹੜੀ ਕਿ ਸਾਰੇ ਆਸਟ੍ਰੇਲੀਆ ਵਾਈਡ ਫੈਸਲੇ ਲੈਂਦੀ ਆ, ਰੀਜਨਲ ਕਮੇਟੀਆਂ ਦੇ ਫੈਸਲੇ ਕੀ ਸੁਣੇ ਜਾਂਦੇ ਆ ਜਾਂ ਕੀ ਹੈਗਾ ਕਿ ਉਹਨਾਂ ਦੀ ਕੀ ਭੂਮਿਕਾ ਰੀਜਨਲ ਕਮੇਟੀਸ ਦੀ? ਦੇਖੋ ਇਹ ਜਿਹੜੀ ਪਲੈਨਿੰਗ ਹੈ ਨਾ, ਇਹ 2013 'ਚ ਜਦੋਂ ਐਨਸਿੱਖ ਦੀ ਜਿਹੜੀ ਲੀਡਰਸ਼ਿਪ ਹੈ ਮੇਰੇ ਥੱਲੇ ਆਈ ਸੀ ਮੈਲਬੋਰਨ ਤੋਂ, ਇਹ ਅਸੀਂ ਫੀਲ ਕਰ ਰਹੇ ਸੀ ਵੀ ਅਸੀਂ ਕਮਿਊਨਿਟੀ ਇਕੱਠੀ ਕਰਨੀ ਹੈ, ਵੀ ਅਸੀਂ ਜਿਹੜੀਆਂ ਗੇਮਾਂ ਨੇ ਇੱਕ ਅੱਧੇ ਕਲੱਬ ਨੂੰ ਨਹੀਂ ਦੇਣੀਆਂ, ਉਸ ਜਿਹੜੇ ਸ਼ਹਿਰ ਦੇ ਵਿੱਚ ਖੇਡਾਂ ਹੋ ਰਹੀਆਂ ਨੇ ਵੀ ਉਹ ਸਾਰੇ ਕਲੱਬਾਂ ਨੂੰ ਅਸੀਂ ਐਲੋਕੇਟ ਕਰਿਆ ਕਰਾਂਗੇ। ਅਤੇ ਉਹਦਾ ਇਹ ਢੰਗ ਲੱਭਿਆ ਸੀ ਵੀ ਆਪਾਂ ਜਿਹੜੀ ਰੀਜਨਲ ਜਿਹੜੀਆਂ ਸਟੇਟਾਂ ਦੀਆਂ ਕਮੇਟੀ ਹੈ ਐਨਸਿੱਖ ਦੀ ਉਹ ਬਣਾਈਏ, ਉਹ ਕੰਡੀਸ਼ਨ ਉਹਦੀ ਇਹ ਹੋਊਗੀ ਵੀ ਜਿਹੜੀਆਂ ਰੂਲਸ ਨੇ ਅਤੇ ਰੈਗੂਲੇਸ਼ਨਸ ਨੇ ਉਹ ਜਿਹੜੀ ਐਨਸਿੱਖ ਆਸਟ੍ਰੇਲੀਆ ਹੈ ਉਹਦੇ ਰੂਲਸ ਅਤੇ ਪ੍ਰੋਸੀਜਰ ਲਾਗੂ ਕਰਨਗੇ ਸਦਾ। ਸੋ ਇਹ ਜਿਹੜੀ ਕਾਰਡ ਹੈ ਇਹ ਉਸ ਵੇਲੇ ਦੀ ਕੱਢੀ ਹੋਈ, 2016 ਦੇ ਵਿੱਚ ਆਪਾਂ
ਬ੍ਰਿਸਬਨ ਦੀਆਂ ਸਿੱਖ ਗੇਮਾਂ ਦੇ ਵਿੱਚ ਆਪਾਂ ਇਹ ਕਨਸਟੀਟਿਊਸ਼ਨ ਬਦਲਿਆ ਸੀ, ਲਾਗੂ ਕੀਤਾ ਸੀ, ਅਤੇ ਹੁਣ ਸਾਰੇ ਸਟੇਟਾਂ ਦੇ ਵਿੱਚ ਜਿਹੜੀਆਂ ਹੈ ਐਨ ਸਿੱਖ ਰੀਜਨਲ ਸਟੇਟ ਵਾਈਜ਼ ਬਣ ਚੁੱਕੀਆਂ ਨੇ, ਅਤੇ ਕੁਈਨਜ਼ਲੈਂਡ ਲਾਸਟ ਵਨ ਸੀਗਾ। ਹੁਣ ਆਪਣੇ ਕੋਲ ਆ ਜਿਹੜੀਆਂ ਅੱਜ 33ਵੀਆਂ ਸਿੱਖ ਗੇਮਾਂ ਪਰਥ ਨੂੰ ਡੈਡੀਕੇਟਡ ਬ੍ਰਿਸਬਨ ਦੇ ਵਿੱਚ ਹੋ ਰਹੀਆਂ ਨੇ, ਇਹ ਐਨ ਸਿੱਖ ਕੁਈਨਜ਼ਲੈਂਡ ਰੀਜਨਲ ਦੇ ਇਨਕਾਰਪੋਰੇਟਡ ਦੇ ਅੰਡਰ ਹੋ ਰਹੀਆਂ ਨੇ। ਵੈਸੇ ਫੈਡਰਲ ਕਮੇਟੀ ਦੇ ਵਿੱਚ ਹੁੰਦਾ ਕਿ ਇਲੈਕਸ਼ਨਸ ਹੁੰਦੀਆਂ, ਕਿ ਰੀਜਨਲ ਦੇ ਵਿੱਚ ਵੀ ਕੋਈ ਇੱਦਾਂ ਦਾ ਪ੍ਰੋਸੀਜਰ ਜਾਂ ਫੈਡਰਲ ਕਮੇਟੀ ਜਿਹੜੀ ਆ ਚੋਣ ਕਰਦੀ ਆ? ਦੇਖੋ, ਇਹ ਇਨਕਾਰਪੋਰੇਟਡ ਲੋਅ ਨੇ, ਜਿਹੜੀ ਕਮੇਟੀ ਹੈ ਇਹਦੇ ਵਿੱਚ ਜਿੰਨੇ ਵੀ ਐਨ ਸਿੱਖ ਫੈਡਰਲ ਦੇ ਜਿੰਨੇ ਕਲੱਬ ਮੈਂਬਰ ਨੇ ਉਹ ਸਾਰੇ ਕਲੱਬਾਂ 'ਚੋਂ ਇੱਕ ਇੱਕ ਮੈਂਬਰ ਐਨ ਸਿੱਖ ਕੁਈਨਜ਼ਲੈਂਡ ਦੇ ਵਿੱਚ ਲਿਆ ਗਿਆ, ਅਤੇ ਉਹ ਜਿਹੜੇ ਆਪਦੀ ਕਮੇਟੀ ਆਪ ਇੰਡੀਪੈਂਡੈਂਟਲੀ ਜਨਾਨੀ ਮਸਲੀ ਜਾਂ ਵੋਟਿੰਗ ਨਾਲ ਉਹ ਚੁਣ ਸਕਦੇ ਨੇ, ਜਿਵੇਂ ਵੀ ਸੰਵਿਧਾਨ ਹੈ ਇਨਕਾਰਪੋਰੇਟਡ ਲੋਅ ਦੇ ਅੰਡਰ। ਸੋ ਇਹਨਾਂ ਨੇ ਇਸ ਵਾਰੀ ਜਿਹੜੀ ਇਹ ਕੀਤੀ ਹੈ, ਉੱਦਮ ਕੀਤਾ ਹੈ, ਇਹ ਟੋਟਲੀ ਸਾਰੇ ਕਲੱਬਾਂ ਨੇ ਯੂਨਾਨੀ ਮਸਲੀ ਕੀਤਾ, ਕੋਈ ਵਿੱਤ ਮੈਂ ਬਹੁਤ ਖੁਸ਼ ਹਾਂ ਬਈ ਕੋਈ ਹਿੱਕਅਪ ਨਹੀਂ ਆਈ, ਬਿਲਕੁਲ ਵੀ ਕੋਈ ਖਿੱਚੋਤਾਣ ਨਹੀਂ ਸੀ, ਅਤੇ ਇਹ ਇਸੇ ਕਰਕੇ ਵੀ ਆ ਦੇਖੋ ਆਪਣੇ 3 ਦਿਨ ਪਹਿਲਾਂ ਲੋਕਡਾਊਨ ਲੱਗਿਆ ਸੀ, ਪਰ 8 ਘੰਟਿਆਂ 'ਚ ਇਹ ਟੀਮ ਇੰਨੀ ਬਹੁਤ ਵਧੀਆ ਸ਼ਾਨਦਾਰ ਹੈ ਵੀ 8 ਘੰਟਿਆਂ 'ਚ ਉਹਨਾਂ ਨੇ ਰੀਓਰਗਨਾਈਜ਼ ਫੇਰ ਕਰਤੀਆਂ ਗੇਮਾਂ। ਸੋ ਟੀਮ ਬਹੁਤ ਵਧੀਆ ਅਤੇ ਬਹੁਤ ਸੁਚੱਜੇ ਢੰਗ ਨਾਲ ਅਤੇ ਫੇਅਰਨੈਸ ਨਾਲ, ਫੇਅਰ ਗੋ ਨਾਲ, ਬਿਨਾਂ ਕਿਸੇ ਖਿੱਚੋਤਾਉਣ ਤੋਂ ਕੰਮ ਕਰ ਰਹੀ ਹੈ, ਅਤੇ ਮੈਂ ਬੜਾ ਖੁਸ਼ ਹਾਂ। ਅਤੇ ਵਪਾਰਾ ਸਾਹਿਬ, ਇਹ ਪਰਿਵਾਰਕ ਗੇਮਾਂ ਦੇ ਤੌਰ ਦੇ ਉੱਤੇ ਚੱਲੀਆਂ ਸੀ ਗੇਮਸ, ਜਿਹੜੀਆਂ ਕਿ ਬਹੁਤ ਵੱਡਾ ਇੱਕ ਢਾਂਚਾ ਹੋ ਗਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, 3 ਦਿਨ ਚੱਲਦੀਆਂ, ਭਾਵੇਂ ਕਿ ਰੀਜਨਲ 2 ਦਿਨ ਇਹ ਆਪਣੀਆਂ ਗੇਮਸ ਰੱਖਣੀਆਂ ਪਈਆਂ। ਨੈਕਸਟ ਹੁਣ ਕੀ ਪਲੈਨ ਹੈਗੀ ਆ, ਕਿ ਨੈਕਸਟ ਈਅਰ ਦਾ ਕੀ ਪਲੈਨ ਹੈ ਸਾਡਾ? ਅਗਲੇ ਸਾਲ ਦੀਆਂ ਜਿਹੜੀਆਂ ਗੇਮਾਂ ਨੇ ਉਹ ਬਿਲਕੁਲ ਗੇ ਹੋਣੀਆਂ ਨੇ, ਅਤੇ ਬਲਗੁਲਗਾ ਜਿਹੜਾ ਉਹ ਤਿਆਰੀ ਕਰ ਰਿਹਾ, ਅਤੇ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ, ਕਿਉਂਕਿ ਬਲਗੁਲਗੇ ਦੀਆਂ ਗੇਮਾਂ ਨੇ ਜਿਹੜੀਆਂ ਉਹ ਬੜੀਆਂ ਆਊਟਸਟੈਂਡਿੰਗ ਹੁੰਦੀਆਂ ਨੇ, ਕਿਉਂਕਿ ਕੰਟਰੀ ਮਾਹੌਲ ਹੁੰਦਾ ਉੱਥੇ, ਆਦਰ ਮਾਣ, ਫੂਡ, ਹੋਰ ਸਾਰਾ ਕੁਛ ਬੇਹੱਦ ਜ਼ਿਆਦਾ ਹੁੰਦਾ। ਇੱਕ ਗੱਲ ਮੈਂ ਹੋਰ ਸਾਂਝੀ ਕਰਦਿਆਂ ਵੀ ਜਿੰਨੇ ਵੀ ਭਾਰਤੀ ਪ੍ਰਦੇਸ਼ਾਂ 'ਚ ਰਹਿੰਦੇ ਨੇ ਉਹਨਾਂ ਦੀਆਂ ਜਿੰਨੀਆਂ ਵੀ ਔਰਗਨਾਈਜੇਸ਼ਨਾਂ ਨੇ, ਇਹ ਇਕੱਲੀ ਇਕੱਲੀ ਔਰਗਨਾਈਜੇਸ਼ਨ ਹੈ ਜਿਹੜੀ ਬਿਨਾਂ ਕਿਸੇ ਦਫ਼ਤਰ ਤੋਂ ਹੈ, ਅਤੇ ਜਿਹੜੀ ਆਪ ਹੀ ਵਲੰਟੀਅਰ ਕਰਦੀ ਹੈ ਅਤੇ ਆਪਦੀ ਜੇਬ 'ਚ ਪੈਸੇ ਵੀ ਲੈ ਕੇ ਆਉਂਦੀ ਹੈ। ਸੋ ਇਹਦਾ ਬਿਨਾਂ ਦਫ਼ਤਰ ਤੋਂ ਇਹਦੇ ਅੱਜ 82 ਕਲੱਬ ਨੇ ਜਿਹੜੇ ਇਹਦੇ ਮੈਂਬਰ ਨੇ ਰਜਿਸਟਰਡ, ਅਤੇ ਜਿਹੜੇ ਗਰੋਅ ਹੋ ਰਹੇ ਨੇ ਬਹੁਤ। ਅਤੇ ਦੇਖੋ ਸਾਡਾ ਕਿੰਨਾ ਸੱਭਿਆਚਾਰ, ਪ੍ਰਦੇਸ਼ਾਂ 'ਚ ਰਹਿੰਦੇ ਹੋਏ ਇਹ ਆਪਣੇ ਲਈ ਜ਼ਰੂਰਤ ਸੀ ਵੀ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਕਿਵੇਂ ਇਕੱਠੇ ਰੱਖ ਸਕਦੇ ਹਾਂ। ਹੁਣ ਦੇਖੋ ਖੇਡਾਂ ਰਾਹੀਂ ਅਤੇ ਕਲਚਰ ਰਾਹੀਂ ਉਹ ਅੰਡਰ ਦਾ ਸਿੱਖ ਗੇਮਸ ਆ ਜਾਂਦੀਆਂ ਨੇ, ਅਤੇ ਕਿੰਨੀ ਖੁਸ਼ੀ ਦੀ ਗੱਲ ਹੈ। ਹੁਣ ਸਾਡੇ ਛੋਟੇ 6 ਸਾਲ ਦੇ ਬੱਚਿਆਂ ਤੋਂ ਲੈ ਕੇ ਜਿਹੜੇ 50-55 ਸਾਲ ਦੇ ਨੇ ਆ ਗਰਾਊਂਡ ਦੇ ਵਿੱਚ ਤੁਹਾਡੇ ਸਾਹਮਣੇ ਖੇਡ ਰਹੇ ਨੇ। ਅਤੇ ਤੁਸੀਂ ਸਪੈਸ਼ਲੀ ਕਲਚਰਲ ਚੀਜ਼ਾਂ ਨੂੰ ਡੀਲ ਕਰਦੇ ਹੋ ਇਹਦੇ ਵਿੱਚ, ਕਿ ਇੱਕ ਇਹ ਵੀ ਹੈਗਾ ਕਿ ਭਾਸ਼ਾ ਨੂੰ ਰੀਫੋਰਮ ਕੀਤਾ ਜਾਵੇ, ਭਾਸ਼ਾ ਨੂੰ ਅੱਗੇ ਲੈ ਕੇ ਜਾਂਦਾ ਜਾਵੇ, ਵਿਦੇਸ਼ਾਂ ਦੇ ਵਿੱਚ ਸੁਰਜੀਤ ਕਿੱਦਾਂ ਰੱਖਣੀ ਹੈ ਭਾਸ਼ਾ, ਅਤੇ ਕੀ ਤੁਹਾਡੀਆਂ ਇਸ ਵਾਰ ਦੀ ਭੂਮਿਕਾ ਹੈਗੀ ਆ, ਕਿਤੇ ਫਿਊਚਰ ਦੇ ਕੀ ਪਲੈਨ ਹੈਗੇ ਤੁਹਾਡੇ? ਦੇਖੋ ਅਸੀਂ ਸਿੱਖ ਗੇਮਾਂ ਦੇ ਨਾਲ ਐਤਕੀ ਇੱਕ ਨਵਾਂ ਚੈਪਟਰ ਸ਼ੁਰੂ ਕੀਤਾ, ਉਹ ਹੈ ਪੰਜਾਬੀ ਭਾਸ਼ਾ ਫੋਰਮ, ਕਿਉਂਕਿ ਜਿਹੜੇ ਸਿੱਖ ਨੇ ਉਹਨਾਂ ਦੀ ਮਾਂ ਬੋਲੀ ਹੈ ਉਹ ਗੁਰਮੁਖੀ ਹੈ, ਉਹ ਪੰਜਾਬੀ ਹੈ। ਜੇ ਪ੍ਰਦੇਸ਼ਾਂ ਦੇ ਵਿੱਚ ਪੰਜਾਬੀ ਨਹੀਂ ਰਹਿੰਦੀ ਤਾਂ ਸਿੱਖਾਂ ਦੀ ਹੋਂਦ ਹੈ ਜਿਹੜੀ ਉਹ ਆਟੋਮੈਟਿਕਲੀ ਖਤਰੇ 'ਚ ਹੋਊ, ਠੀਕ ਹੈ ਨਾ। ਸੋ ਉਹਦੇ ਲਈ ਉਹਦੀ ਇੰਪੋਰਟੈਂਸ ਦੇਖਦੇ ਮੈਂ ਪ੍ਰਪੋਜ਼ ਕੀਤਾ ਸੀ ਆਪ ਵੀ ਪੰਜਾਬੀ ਭਾਸ਼ਾ ਦਾ ਫੋਰਮ ਦੀ ਲੋੜ ਹੈ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਅਤੇ ਜਿੰਨੇ ਪੰਜਾਬੀ ਦੇ ਇੱਥੇ ਰਾਈਟਰ ਨੇ ਜਾਂ ਟੀਚਰ ਨੇ ਉਹਨਾਂ ਨੂੰ ਇਨਕਰੇਜ ਕਰ ਸਕੀਏ, ਲਾਮਬੰਦ ਕਰ ਸਕੀਏ, ਤਾਂ ਕਿ ਅਸੀਂ ਜਿਹੜੀ ਆਪਣੀ ਮਾਂ ਬੋਲੀ ਪੰਜਾਬੀ ਹੈ ਉਹਨੂੰ ਵੀ ਨਾਲ ਦੀ ਨਾਲ ਉਹ ਜਾਨ ਪਾਉਂਦੇ ਜਾਈਏ, ਅਤੇ ਉਹਦੀ ਹੋਂਦ ਹੈ ਜਿਹੜੀ ਬਰਕਰਾਰ ਰਹੇ। ਅਤੇ ਬਹੁਤ ਬਹੁਤ ਧੰਨਵਾਦ ਬਾਬਾ ਰਾਏ ਜੀ, ਅਤੇ ਮਿਲਦੇ ਹਾਂ ਜੀ ਅਗਲੀ ਵਾਰ ਬਗੁਲਕਾ ਦੇ ਵਿੱਚ, ਅਤੇ ਆਸ ਕਰਦੇ ਹਾਂ ਵਧੀਆ ਗੇਮਸ ਉੱਥੇ ਹੋਣਗੀਆਂ। ਬਹੁਤ ਮਿਹਰਬਾਨੀ ਦਲਜੀਤ, ਤੁਹਾਡੀ ਸਮੁੱਚੀ ਇੰਡੋਜ਼ ਟੀਮ ਦਾ, ਅਤੇ ਭਾਅ ਜੀ ਰਿਸ਼ਪਾਲ ਹੇਰ ਦਾ, ਜਿਨ੍ਹਾਂ ਦੀ ਬਦੌਲਤ ਇੰਡੋਜ਼ ਟੀ ਵੀ ਹੈ ਜਿਹੜਾ ਉਹ ਆਪਣੀ ਸਮੁੱਚੀ ਕਮਿਊਨਿਟੀ ਨੂੰ ਆਪਦੀਆਂ ਸੇਵਾਵਾਂ ਨੇ ਉਹ ਹਾਜ਼ਰ ਕਰ ਰਹੇ ਹਨ। ਦੋਸਤੋ, ਬਾਬੇ ਨਾਨਕ ਦਾ ਚਲਾਇਆ ਲੰਗਰ
पूरी दुनिया च साडी पछाण बन चुका आ, क्योंकि चाहे इराक की गल हो चाहे किते हड़ आए होण तां साडे जिहड़े सिख भाईचारे दे जिहड़े वलंटियर आ जां सेवादार आ ਉਹ ਉੱਥੇ ਪਹੁੰਚਦੇ ਆ, ਸੇਵਾ ਕਰਦੇ ਆ ਅਤੇ ਭੁੱਖੇ ਦੇ ਮੂੰਹ 'ਚ ਰੋਟੀ ਪਾਉਂਦੇ ਆ। ਅਤੇ ਜਿਹੜਾ ਬਾਬੇ ਨਾਨਕ ਦਾ ਲੰਗਰ ਹੈ ਸਾਡੀ ਪਛਾਣ ਬਣ ਚੁੱਕਾ। ਅਤੇ ਇੱਥੇ ਵੀ ਸਿੱਖ ਖੇਡਾਂ ਦੇ ਵਿੱਚ ਵੀ ਇਹ ਜਿਹੜਾ ਲੰਗਰ ਆ ਇਹ ਨਿਰੰਤਰ ਚੱਲ ਰਿਹਾ ਆ। ਆਓ ਮੈਂ ਤੁਹਾਡੀ ਗੱਲਬਾਤ ਕੁਛ ਕੁ ਸੇਵਾਦਾਰਾਂ ਨਾਲ ਕਰਾਉਣਾ ਚਾਹੁੰਦਾ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਸ ਵਾਰ ਜਿਹੜੀਆਂ ਖੇਡਾਂ ਆ ਕੁਈਨਜ਼ਲੈਂਡ ਦੇ ਜਿਹੜੇ ਸੂਬੇ ਦੇ ਤੌਰ 'ਤੇ ਹੋ ਰਹੀਆਂ ਆ, ਕਿੱਦਾਂ ਦੇਖਦੇ ਹੋ? ਬਹੁਤ ਵਧੀਆ ਦੇਖਦੇ ਹਾਂ ਜੀ। ਵੇਖੋ, ਪਰਥ ਦੀਆਂ ਗੇਮਾਂ ਵਾ ਜਿਹੜੀਆਂ, ਅਤੇ ਪਰਥ ਨੂੰ ਸਾਰੀ ਆਸਟ੍ਰੇਲੀਆ ਸਾਰਾ ਸਪੋਰਟ ਕਰਕੇ, ਪਰਥ ਦੀਆਂ ਸਿੱਖ ਗੇਮਾਂ ਜਿਹੜੀਆਂ ਵਾ COVID-19 ਕਰਕੇ ਹੋ ਰਹੀਆਂ ਵਾ, ਉਹ ਸਾਰੀਆਂ ਬ੍ਰਿਸਬੇਨ ਯੂਨੀਵਰਸਿਟੀ ਨੇ ਸਾਰਾ ਆਲ ਆਸਟ੍ਰੇਲੀਆ ਸਪੋਰਟ ਕਰ ਰਿਹਾ ਵਾ। ਇਸ ਕਰਕੇ ਵੇਖੋ ਜੀ, ਅਸੀਂ ਵਲੰਟੀਅਰ ਸੇਵਾ ਕਰ ਰਹੇ ਹਾਂ ਸਾਰੇ ਜਣੇ ਇੱਥੇ ਜੀ। ਸੋ ਬਹੁਤ ਬਹੁਤ ਮਿਹਰਬਾਨੀ ਭਾਅ ਜੀ ਤੁਸੀਂ ਜਿਹੜੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਲੰਗਰ ਆ ਇਹ ਨਿਰੰਤਰ ਚੱਲ ਰਿਹਾ ਆ, ਸਵੇਰ ਦਾ ਚੱਲ ਰਿਹਾ, ਅਤੇ ਇਹ ਕੱਲ੍ਹ ਸਮਾਪਤ ਹੋਣੀਆਂ ਖੇਡਾਂ, ਅਤੇ ਕੱਲ੍ਹ ਤੱਕ ਇੱਦਾਂ ਹੀ ਚੱਲਦਾ ਰਹਿਣਾ ਜੀ? ਹਾਂਜੀ ਬਿਲਕੁਲ ਜੀ, ਇੱਦਾਂ ਹੀ ਚੱਲਦਾ ਰਹਿਣਾ ਜੀ। ਰਾਤੀ ਸ਼ਾਮ, ਕੱਲ੍ਹ ਸ਼ਾਮ ਤੋਂ ਸੇਵਾ ਚੱਲ ਰਹੀ ਹੈ ਜੀ। ਵਲੰਟੀਅਰ ਨੇ ਸੇਵਾ ਕਰਕੇ ਲੰਗਰ ਤਿਆਰ ਕੀਤਾ ਜੀ, ਅਤੇ ਅੱਜ ਸਵੇਰ ਤੋਂ ਵਰਤਾਇਆ ਜਾ ਰਿਹਾ, ਅਤੇ ਸ਼ਾਮ ਨੂੰ ਫਿਰ ਤਿਆਰ ਕੀਤਾ ਜਾਊਗਾ ਗੁਰੂ ਘਰ ਲੋਗਨ ਸਿੱਖ ਟੈਂਪਲ ਦੇ ਵਿੱਚ। ਅਤੇ ਜਿਹੜਾ ਕੱਲ੍ਹ ਨੂੰ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਜਿੰਨਾ ਚਿਰ ਤੱਕ ਸਿੱਖ ਗੇਮਾਂ ਸਮਾਪਤ ਨਹੀਂ ਹੁੰਦੀਆਂ, ਉਨਾ ਚਿਰ ਤੱਕ ਲੰਗਰ ਇਸੇ ਤਰ੍ਹਾਂ ਵਰਤਦਾ ਰਹੂਗਾ ਜੀ। ਸੋ ਅੰਕਲ ਜੀ, ਤੁਸੀਂ ਕਿੱਦਾਂ ਦੇਖਦੇ ਹੋ ਇੱਥੋਂ ਦੇ ਜੋ ਵੀ ਖੇਡਾਂ ਚੱਲ ਰਹੀਆਂ ਸਾਡੇ ਬੱਚਿਆਂ ਨੇ, ਜਿਸ ਤਰ੍ਹਾਂ ਤਰੀਕੇ ਦੀ ਸ਼ਮੂਲੀਅਤ ਆ ਖੇਡਾਂ ਦੇ ਵਿੱਚ, ਇੱਦਾਂ ਕਿੱਦਾਂ ਦੇਖਦੇ ਹੋ ਮਾਹੌਲ ਨੂੰ? ਕਿਉਂਕਿ ਤੁਸੀਂ ਮੇਰੇ ਖਿਆਲ ਪੁਰਾਣੇ ਟਾਈਮ ਤੋਂ ਇਹਨਾਂ ਨਾਲ ਇਸ ਸਿੱਖ ਖੇਡਾਂ ਨਾਲ ਜੁੜੇ ਹੋਏ ਹੋ, ਕੀ ਤਬਦੀਲੀ ਦੇਖਦੇ ਹੋ ਹੁਣ ਦੀ ਖੇਡਾਂ 'ਚ ਪੁਰਾਣੀਆਂ ਟਾਈਮ ਦੀਆਂ? ਅਸੀਂ 92 ਦੇ ਵਿੱਚ ਸ਼ੁਰੂ ਕੀਤੀਆਂ ਸੀ ਜੀ ਇੱਥੇ ਬ੍ਰਿਸਬੇਨ 'ਚ ਗੇਮਾਂ ਜੀ, ਅਤੇ ਉਦੋਂ ਤੋਂ ਬਹੁਤ ਜ਼ਿਆਦਾ, ਉਦੋਂ ਗਿਣਤੀ ਇੰਨੀ ਜ਼ਿਆਦਾ ਨਹੀਂ ਸੀਗੀ ਜੀ, ਅਤੇ ਹੁਣ ਇੱਥੇ ਚੱਲ ਗਿਆ ਜੀ ਆਪਣਾ ਇਹ ਸਾਰਾ ਜਿੰਨਾ ਵੀ ਹੈਗਾ ਗੇਮਾਂ ਦਾ ਪ੍ਰੋਗਰਾਮ, ਔਰ ਗੇਮਾਂ ਵੀ ਬਹੁਤ ਜ਼ਿਆਦਾ ਕੋਵਿਡ ਦੇ ਕਰਕੇ ਥੋੜ੍ਹੀ ਪ੍ਰੋਬਲਮ ਬਣੀ ਹੈ, ਨਹੀਂ ਤਾਂ ਬਹੁਤ ਹਾਈ ਲੈਵਲ 'ਤੇ ਆ ਜੀ। ਆ ਅਤੇ ਜਿਸ ਤਰੀਕੇ ਨਾਲ, ਜਿਸ ਕਾਰਜ ਨੂੰ ਲੈ ਕੇ, ਜਿਸ ਸੋਚ ਨੂੰ ਲੈ ਕੇ ਗੇਮਾਂ ਸ਼ੁਰੂ ਕੀਤੀਆਂ ਗਈਆਂ ਸੀ, 33ਵਾਂ ਸਾਲ ਹੈ ਐਰਕੀ, ਤਾਂ ਮੇਰੇ ਖਿਆਲ ਉਹ ਜਿਹੜਾ ਬੱਚਿਆਂ ਨੂੰ ਖੇਡਾਂ ਨਾਲ ਜੋੜਨ 'ਚ ਉਹ ਕਾਫੀ ਹੱਦ ਤੱਕ ਇਹ ਖੇਡਾਂ ਸਫਲ ਰਹੀਆਂ? ਬਹੁਤ ਸਫਲ ਰਹੀਆਂ ਜੀ। ਜਦੋਂ ਸ਼ੁਰੂ ਕੀਤੀਆਂ ਸੀ ਉਦੋਂ ਪਤਾ ਨਹੀਂ ਸੀ ਵੀ ਕਿਸ ਪਾਸੇ ਨੂੰ ਜਾਣਗੀਆਂ, ਪਰ ਅੱਜ ਤੁਸੀਂ ਦੇਖੋ ਨਾ, ਅੱਜ ਤਾਂ ਚਲੋ ਇੱਕ ਸ਼ਹਿਰ ਦੀਆਂ ਹੋ ਰਹੀਆਂ, ਪਰ ਜੇ ਸਾਰੇ ਆਸਟ੍ਰੇਲੀਆ ਦੀਆਂ ਹੋਣ ਤਾਂ ਇੱਥੇ ਹਿਸਾਬ ਨਹੀਂ ਲੱਗਣਾ ਜੀ ਕਿੰਨੀ ਕੁ ਸਾਧ ਸੰਗਤ ਆ ਜਾਣੀ ਆ, ਔਰ ਹਾਈ ਲੈਵਲ 'ਤੇ ਜਾ ਰਿਹਾ ਜੀ ਲੰਗਰ ਪਾਣੀ, ਹਰ ਇੱਕ ਸੇਵਾਦਾਰਾਂ ਦੀ ਕੋਈ ਘਾਟ ਨਹੀਂ ਇੱਥੇ, ਹਰ ਪਾਸਿਓਂ ਜੀ ਤਰੱਕੀ ਹੋ ਰਹੀ ਹੈ। ਸੋ ਬਿਲਕੁਲ ਜਿਸ ਤਰੀਕੇ ਨਾਲ ਸਾਡੇ ਬਜ਼ੁਰਗਾਂ ਦੀ, ਸਾਡੇ ਬਾਬਿਆਂ ਦੀ ਇਹ ਦੇਣ ਆ ਇਹ ਖੇਡਾਂ ਸਾਡੀ ਕਮਿਊਨਿਟੀ ਨੂੰ, ਅਤੇ ਇੱਕ ਮੇਲਾ ਜਿਹੜਾ ਸਾਲ ਬਾਅਦ ਲੱਗਦਾ ਆ ਉਹ ਉੱਥੇ ਪੂਰੀ ਜਿਹੜੀ ਆਸਟ੍ਰੇਲੀਆ ਦੀ ਪੰਜਾਬੀ ਕਮਿਊਨਿਟੀ, ਭਾਰਤੀ ਕਮਿਊਨਿਟੀ ਪਹੁੰਚਦੀ ਆ, ਆਪਣੇ ਬੱਚਿਆਂ ਨੂੰ ਸ਼ਮੂਲੀਅਤ ਕਰਵਾਉਂਦੀ ਆ ਖੇਡਾਂ ਦੇ ਵਿੱਚ, ਉਹ ਬਹੁਤ ਜ਼ਿਆਦਾ ਸ਼ਲਾਘਾਯੋਗ ਆ। ਮਿਹਰਬਾਨੀ ਬਾਬਾ ਜੀ, ਥੈਂਕ ਯੂ, ਥੈਂਕ ਯੂ ਅੰਕਲ ਜੀ। ਹੋਰ ਬਾਈ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕਿੱਦਾਂ ਦੇਖਦੇ ਹੋ ਇਹਨਾਂ ਖੇਡਾਂ ਨੂੰ, ਕਿਵੇਂ ਚੱਲਦਾ? ਵੇਖੋ ਜੀ, ਸਿੱਖ ਖੇਡਾਂ ਜੋ ਆ ਉਹ ਇੱਕ ਬਹੁਤ ਹੀ ਨਿਖੜਵਾਂ ਅੰਗ ਜੋ ਸਾਡੀ ਕਮਿਊਨਿਟੀ ਦਾ ਉਹ ਬਣ ਚੁੱਕੀਆਂ ਹਨ ਜੀ। ਅਤੇ ਪਰਥ ਦੇ ਵਿੱਚ ਜਿਸ ਤਰ੍ਹਾਂ ਕਿ ਸਿੱਖ ਗੇਮਾਂ ਹਨ, ਅਤੇ ਬਟ ਕੋਵਿਡ ਦਾ ਕਰਕੇ ਜਿਸ ਤਰ੍ਹਾਂ ਕਿ ਕਮਿਊਨਿਟੀ ਉੱਥੇ ਨਹੀਂ ਜਾ ਸਕਦੀ, ਬਟ ਜਿੰਨੀਆਂ ਵੱਖਰੀਆਂ ਵੱਖਰੀਆਂ ਸਟੇਟਾਂ ਨੇ ਉਹਨਾਂ ਨੇ ਇਸ ਨੂੰ ਹੰਗਾਰਾ ਦੇਣ ਵਾਸਤੇ ਆਪੋ ਆਪਣੀ ਸਟੇਟ ਦੇ ਵਿੱਚ ਜੋ ਸਿੱਖ ਖੇਡਾਂ ਦਾ ਜੋ ਕਿ ਕੰਸਟੀਟਿਊਸ਼ਨ ਹੈ ਉਸ ਦੇ ਮੁਤਾਬਕ ਜਿਹੜੀਆਂ ਖੇਡਾਂ ਹਨ ਉਹ ਵੀ ਇੱਥੇ ਔਰਗਨਾਈਜ਼ ਕੀਤੀਆਂ ਹਨ, ਕਿ ਜੋ ਸਿੱਖ ਸੰਗਤਾਂ ਉੱਥੇ ਨਹੀਂ ਜਾ ਸਕਦੀਆਂ ਉਹ ਘੱਟੋ ਘੱਟ ਉਸ ਮਾਹੌਲ ਨੂੰ ਇੱਥੇ ਫੀਲ ਕਰ ਸਕਦੇ ਆ। ਹਾਂਜੀ, ਮਿਹਰਬਾਨੀ ਬਾਈ ਜੀ, ਅਤੇ ਤੁਸੀਂ ਸੇਵਾ ਨਿਭਾ ਰਹੇ ਹੋ। ਜਿਹੜਾ ਲੰਗਰ ਆ ਇਹ, ਮੈਂ ਜਿੱਦਾਂ ਗੱਲ ਕੀਤੀ ਕਿ ਬਾਬੇ ਨਾਨਕ ਦਾ ਚਲਾਇਆ ਲੰਗਰ ਸਾਡੀ ਪਛਾਣ ਬਣ ਚੁੱਕਾ ਆ, ਚਾਹੇ ਜੇ ਖਾਲਸਾ ਏਡ ਦੀ ਗੱਲ ਕਰੀਏ ਜਾਂ ਹੋਰ ਸਾਰੀਆਂ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਜਿਹੜਾ ਵਰਲਡ ਲੈਵਲ 'ਤੇ ਕੰਮ ਕਰ ਰਹੀਆਂ ਸਿੱਖੀਜ਼ਮ ਲਈ, ਅਤੇ ਆਪਾਂ ਹਰੇਕ ਬੰਦਾ ਸਿੱਖੀਜ਼ਮ ਦੀ ਇੱਕ ਪਛਾਣ ਬਣਦਾ ਜਦੋਂ ਆਪਾਂ ਇੱਦਾਂ ਦੇ ਕੰਮ ਕਰਦੇ ਹਾਂ, ਇਹ ਕਮਿਊਨਿਟੀ ਦੇ ਕੰਮ ਆ, ਇਹ ਕਿੱਦਾਂ ਦੇਖਦੇ ਹੋ ਤੁਸੀਂ? ਵੇਖੋ ਜੀ, ਅਸੀਂ ਸਵੇਰ ਤੋਂ ਦੇਖ ਰਹੇ ਸੀਗੇ ਕਿ ਜਿਸ ਤਰ੍ਹਾਂ ਕਿ ਸਵੇਰੇ 8 ਵਜੇ ਤੋਂ ਗੇਮਾਂ ਤਕਰੀਬਨ ਸ਼ੁਰੂ ਹੋਈਆਂ, ਸਤਿਗੁਰਾਂ ਦਾ ਆਸ਼ੀਰਵਾਦ ਲੈ ਕੇ ਅਰਦਾਸ ਬੇਨਤੀ ਕਰਕੇ ਉਸ ਤੋਂ ਉਪਰੰਤ ਸ਼ੁਰੂ ਹੋਈਆਂ, ਅਤੇ ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਵੱਲੋਂ ਚਾਹ ਦਾ ਲੰਗਰ ਪਹਿਲਾਂ ਆਰੰਭਿਆ ਗਿਆ ਆ, ਉਸ ਤੋਂ ਬਾਅਦ ਗੁਰੂ ਕਾ ਲੰਗਰ ਜੋ ਹਜੇ ਤੱਕ ਵੀ ਅਟੁੱਟ ਵਰਤ ਰਿਹਾ ਆ। ਸੋ ਇਹ
मैं कहना कि एक बहुत ही संगतां का एक जिहड़ा सहयोग ते एक शलाघाजोग कदम है। बाकी इदां हुंदा कि जदों असीं अपनी कम्यूनिटी दे विच आउंदे आ अपने भाईचारे दे विच इस तरह की एक कह लो भी अटुटवा जिहा रिश्ता आ उत्थे एक काम शुरू हुंदिया नाले नाल ही सारे ही एक दूजे दे नाल रल के एक जिहड़ा मेले वाला माहौल हुंदा एक उत्साह वाला माहौल हुंदा एक भाईचारे वाला माहौल हुंदा वा वह ऑटोमैटिकली जिहड़ा आ क्रिएट हो जाता जिस दे नाल सारयां नूं कोई ना कोई जिदा रिलैक्सेशन आदा कि कल ही लॉकडाउन ओपन होया सडनली गेमां फिर ऑन रही। सो ये बड़ा वड्डा एक कदम सीगा कि एकदम अग्निशन ऑन करना कि हाँ जिहड़ियां गेमां ने वो ऑन ने। सो मैनू लगता कि 24 घंटे भी नहीं सन प्रबंधकों के पास पर एडा सोहना जिहड़ा माहौल है इस वक्त चल रहा सारे इन्हां गेमां नूं काफ़ी आनंद मान रहे हैं। मेहरबानी भाई जी, मेहरबानी अंकल जी। सो बिल्कुल भाई जी ने जिदा गल की कि एक मेले वगू इस ये सारे ईवेंट न लिया जाता है जिस तरीके नाल पूरी कम्यूनिटी एकजुट हो के मोढ़े ना मोढ़ा ला के सेवा निभाउंदी है वो बिल्कुल शलाघाजोग है जिस तरीके के प्रबंध किए गए। ब्रिस्बेन की धरती के उत्ते शहर मेन्सफील्ड के जिथे 33वीं सिख खेडां का आगाज़ हो चुका है तो वख वख वनगी दियां गेम्स जिहड़ियां हैगियां हो रही ने। दर्शकों को बार बार असीं दस रहे हैं कि पर्थ के विच इह गेम्स जिहड़ियां पिछले साल आयोजित कीतियां गईयां सन पर किसी कारण करके उत्थे गेम्स नहीं हो सकियां क्योंकि COVID-19 की सिचुएशन बन गई सी। उस तो बाद कमेटी ने फैसला लिया कि आस्ट्रेलिया के वख वख जिहड़े सूबे हैगे ने उन्हां दे विच गेम्स कीतियां जाण। सो अज इस लड़ी के तहत असीं खड़े हां जी मेन्सफील्ड दे विच ते मेरे नाल जुड़े ने मालक सिंह जी। मालक सिंह बारे मैं थोड़ा जिहा दस दिया कि इन्हां ने गन्ने दे इत्थे जूस दा स्टॉल लाया ते जिथे जदों भी पंजाबी दे पंजाबीयत दी गल हुंदी है उत्थे गन्ने दा जिक्र जरूर करना बनता है क्योंकि गन्ने दे रस तों बनता है गुड़ ते नाल शक्कर। सो फिर ये जिहड़ियां चीज़ां हैगियां पंजाबीयां दे सुभाअ दे नाल मिलियां होईयां ने रलियां होईयां ने। सो मालक सिंह जी तों पुछदे कि इन्हां दे दिमाग दे विच आस्ट्रेलिया दी धरती दे उत्ते गन्ने दे रस दा ਕਿਵੇਂ ਦਾ ਆਈਡੀਆ ਆਇਆ। ਸਤਿ ਸ਼੍ਰੀ ਅਕਾਲ ਮਾਲਕ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡਸਟਰੀ ਵਿੱਚ। ਥੈਂਕ ਯੂ, ਬਹੁਤ ਮਿਹਰਬਾਨੀ ਤੁਹਾਡੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਟੈਗਮ ਏਰੀਆ ਦੇ ਵਿੱਚ ਰਹਿੰਦੇ ਹਾਂ, ਨੌਰਥ ਸਾਈਡ ਦੇ ਵਿੱਚ। ਉੱਥੇ ਸਾਡੀ ਫਰੂਟ ਅਤੇ ਗਰੋਸਰੀ ਸਟੋਰ ਹੈ ਜਿੱਥੇ ਸਾਰਾ ਇੰਡੀਅਨ ਦੀ ਗਰੋਸਰੀ ਮਿਲਦੀ ਹੈ ਅਤੇ ਨਾਲ ਆਸਟ੍ਰੇਲੀਆ ਦਾ ਫਰੂਟ ਐਂਡ ਵੈਜੀਟੇਬਲ ਮਿਲਦੇ ਨੇ। ਜਦੋਂ 1.5-2 ਸਾਲ ਪਹਿਲਾਂ ਅਸੀਂ ਸ਼ੋਪ ਸਟਾਰਟ ਕਰੀ ਸੀ ਤਾਂ ਅਸੀਂ ਸੋਚਿਆ ਵੀ ਕੋਈ ਚੀਜ਼ ਇਹੋ ਜਿਹੀ ਲਿਆਈ ਜਾਵੇ ਜਿਹੜੀ ਆਪਣੀ ਪੰਜਾਬੀ ਕਮਿਊਨਿਟੀ ਜਿਹੜੀ ਬਹੁਤ ਜ਼ਿਆਦਾ ਲਾਈਕ ਕਰਦੀ ਸ਼ੂਗਰ ਕੇਨ ਜੂਸ, ਉਹ ਵੀ ਇੱਥੇ ਜ਼ਿਆਦਾ ਅਟਰੈਕਟ ਹੋਵੇ। ਅਤੇ ਇਸ ਲਈ 2 ਸਾਲ ਪਹਿਲਾਂ ਇਹ ਸਟਾਰਟ ਕੀਤਾ ਸੀ ਬਿਜ਼ਨਸ ਅਤੇ ਨਾਲ ਬਹੁਤ ਸੋਹਣਾ ਚੱਲ ਰਿਹਾ ਸ਼ੋਪ ਦੇ ਵਿੱਚ। ਤੁਸੀਂ ਡੇਗਨ ਕੈਬੇਜ ਪੈਚ ਦੇ ਨਾਂ ਤੋਂ ਫਰੂਟ ਸ਼ੋਪ ਹੈ, ਜਦੋਂ ਮਰਜ਼ੀ ਤੁਸੀਂ 24/7 ਓਪਨ ਹੈ, ਉੱਥੇ ਵੀ ਤੁਸੀਂ ਆ ਕੇ ਜੂਸ ਪੀ ਸਕਦੇ ਹੋ ਅਤੇ ਫਰੈਸ਼ ਸਮੋਸੇ ਵੀ ਖਾ ਸਕਦੇ ਹੋ, ਅਸੀਂ ਫਰੈਸ਼ ਸਮੋਸੇ ਬਣਾਉਂਦੇ ਹਾਂ ਉੱਥੇ। ਕਿਆ ਬਾਤ ਹੈ ਜੀ, ਇਹਨਾਂ ਨੇ ਇੱਕੋ ਹੀ ਦੁਕਾਨ ਦੇ ਅੰਡਰ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬੀਆਂ ਨੂੰ ਲੁਭਾਉਂਦੀਆਂ ਨੇ ਉਹ ਇਕੱਠੀਆਂ ਕੀਤੀਆਂ ਨੇ, ਚਾਹੇ ਸਮੋਸੇ ਹੋਣ ਚਾਹੇ ਜੂਸ ਹੋਣ, ਖਾਸ ਕਰਕੇ ਗੰਨੇ ਦੇ ਜੂਸ ਦੀ ਗੱਲ ਹੋ ਰਹੀ ਆ। ਗੰਨੇ ਦੇ ਜੂਸ ਦੇ ਲਈ ਸਿਰਫ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਆਉਂਦੀ ਹੈ ਕਿ ਜਿਹੜੇ ਬਾਹਰਲੇ ਲੋਕ ਹੈਗੇ ਨੇ ਗੋਰੇ ਵਗੈਰਾ ਉਹ ਵੀ ਜੂਸ ਪੀਣ ਲਈ ਅਟਰੈਕਟ ਹੁੰਦੇ ਨੇ? ਨਹੀਂ ਜੀ, ਗੋਰੇ ਵੀ ਬਹੁਤ ਜਿਹੜੇ ਇੱਕ ਵਾਰੀ ਟਰਾਈ ਕਰ ਲੈਂਦੇ ਨੇ ਉਹ ਫਿਰ 2-2 ਲੀਟਰ ਵਾਲੀਆਂ ਬੋਤਲਾਂ ਵੀ ਭਰਵਾ ਕੇ ਜਾਂਦੇ ਨੇ ਘਰੇ, ਬਹੁਤ ਲਾਈਕ ਕਰਦੇ ਨੇ, ਬਹੁਤ ਜੂਸ ਜਾਂਦਾ ਜੀ। ਇੰਡੀਆ ਦੇ ਵਿੱਚ ਤਾਂ ਅਸੀਂ ਬੜਾ ਦੇਖਦੇ ਹਾਂ ਕਿ ਜੂਸ ਦੇ ਵਿੱਚ ਪੁਦੀਨਾ ਵੀ ਪਾਇਆ ਜਾਂਦਾ, ਕਾਲਾ ਨਮਕ ਵੀ ਪਾਇਆ ਜਾਂਦਾ ਅਤੇ ਨਿੰਬੂ ਵੀ ਪਾਇਆ ਜਾਂਦਾ ਨਾ, ਉੱਥੇ ਬੜਾ ਟੇਸਟ ਜਿਹੜਾ ਵੱਖਰਾ ਜਿਹਾ ਹੁੰਦਾ। ਇੱਥੇ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਜੂਸ? ਸੇਮ ਹੀ ਚੀਜ਼ ਇੱਥੇ ਰੱਖੀ ਹੋਈ, ਆਪਾਂ ਨਿੰਬੂ ਵੀ ਰੱਖਿਆ ਹੋਇਆ, ਪੁਦੀਨਾ ਵੀ ਰੱਖਿਆ ਹੋਇਆ, ਕਾਲਾ ਨਮਕ ਵੀ ਰੱਖਿਆ ਹੋਇਆ, ਵੀ ਜਿਹੜੀ ਮਿਸ ਨਾ ਕਰਨ ਵੀ ਇੰਡੀਆ ਸਭ ਕੁਝ ਤੁਹਾਨੂੰ ਇੱਥੇ ਮਿਲੇਗਾ। ਬਹੁਤ ਬਹੁਤ ਧੰਨਵਾਦ ਮਾਲਕ ਜੀ, ਅਤੇ ਸਾਨੂੰ ਜੂਸ ਕਦੋਂ ਪਿਆਰੇ ਹੁਣ? ਹੁਣੇ ਪਿਆਵਾਂਗੇ ਜ਼ਰੂਰ। ਬਿਲਕੁਲ ਜੀ, ਜੂਸ ਦਾ ਅਸੀਂ ਟੇਸਟ ਜ਼ਰੂਰ ਕਰਕੇ ਜਾਣਾ ਕਿਉਂਕਿ ਗੰਨੇ ਦਾ ਰਸ ਜਦੋਂ ਵੀ ਨਾ ਤੇ ਆਉਂਦਾ ਮੂੰਹ 'ਚ ਆਪਣੇ ਆਪ ਹੀ ਪਾਣੀ ਆ ਜਾਂਦਾ। ਸੋ ਸਾਡੀ ਟੀਮ ਪੂਰੀ ਤੁਹਾਡੇ ਇੱਥੇ ਸਟਾਲ ਦੇ ਵਿੱਚ ਜੂਸ ਪੀ ਕੇ ਜਾਏਗੀ। ਜ਼ਰੂਰ, ਮੋਸਟ ਵੈਲਕਮ ਜੀ, ਜਦੋਂ ਮਰਜ਼ੀ। ਥੈਂਕ ਯੂ ਸੋ ਮਚ ਜੀ, ਥੈਂਕ ਯੂ ਜੀ।
ਦੋਸਤੋ ਜਿੱਦਾਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਸਿੱਖ ਗੇਮਾਂ ਦੀ ਅਸਲ ਉਪਲਬਧੀ ਉਹ ਮੇਰੇ ਖਿਆਲ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਸ ਤਰੀਕੇ ਨਾਲ ਇੱਕ ਪੰਜਾਬੀ ਮਾਹੌਲ ਦਿੱਤਾ ਗਿਆ, ਇੱਕ ਜਿਹੜੀਆਂ ਖੇਡਾਂ ਆ ਖੇਡਾਂ ਨਾਲ ਜੋੜਿਆ ਗਿਆ, ਖੇਡਾਂ ਦੇ ਨਾਲ ਉਹ ਜਿਸ ਤਰੀਕੇ ਨਾਲ ਜੁੜੇ ਆ ਉਹ ਤੁਸੀਂ ਸਾਰਾ ਕੁਛ ਦੇਖਿਆ ਹੋਣਾ ਸਾਡੀਆਂ ਵੀਡੀਓਜ਼ ਦੇ ਵਿੱਚ। ਅਤੇ ਪਰ ਮੈਂ ਇੱਕ ਇੱਥੇ ਆਪਣੇ ਬੇਟੇ ਨਾਲ ਗੱਲ ਤੁਹਾਡੀ ਜ਼ਰੂਰ ਕਰਾਉਣੀ ਚਾਹੂੰਗਾ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਸਾਰੇ ਉਹਨੂੰ। ਬੇਟਾ ਕੀ ਨਾਮ ਤੁਹਾਡਾ ਅਤੇ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ? ਮੇਰਾ ਨਾਮ ਬਵਨਦੀਪ ਸਿੰਘ ਜੀ ਆ ਅਤੇ ਮੈਂ ਅਗਸਟ ਸਟੇਟ ਸਕੂਲ 'ਚ ਪੜ੍ਹਦਾ। ਅਤੇ ਬੇਟਾ ਤੁਸੀਂ ਕਿਹੜੀ ਸਪੋਰਟਸ ਫੋਲੋ ਕਰਦੇ ਹੋ, ਕਿਹੜੀ ਸਪੋਰਟਸ ਦੇ ਵਿੱਚ ਤੁਸੀਂ ਕਿਹੜੀ ਸਪੋਰਟਸ ਨੂੰ ਖੇਡਦੇ ਹੋ? ਮੈਂ ਸੌਕਰ ਖੇਡਦਾ ਪਰ ਕਈ ਵਾਰ ਮੈਂ ਪਾਰਕ ਦੇ ਵਿੱਚ ਫਨ ਲਈ ਜਿਵੇਂ ਕਈ ਵਾਰ ਫਨ ਹੀ ਲਿਖੋ ਖੇਡ ਲਿਆ ਕ੍ਰਿਕਟ ਕੁਛ ਵੀ। ਮੈਂ ਬਾਸਕਟਬਾਲ ਖੇਡਦਾ ਉਦੋਂ ਉਹ ਮੈਨੂੰ ਫਿੱਟ ਰੱਖਣ ਲਈ। ਯੂ ਲਾਈਕ ਸੌਕਰ, ਤੁਸੀਂ ਸੌਕਰ ਫੋਲੋ ਕਰਦੇ ਹੋ ਜ਼ਿਆਦਾ ਨਾ? ਜੀ ਉਹ ਮੇਰਾ ਪੈਸ਼ਨ ਹੈ ਅਤੇ ਵੱਡੇ ਹੋ ਕੇ ਮੈਂ ਸੌਕਰ ਪਲੇਅਰ ਬਣਨਾ ਚਾਹੁੰਦਾ। ਓਕੇ ਦੈਟਸ, ਇਹ ਦੇਖੋ ਕਿੰਨੀ ਚੰਗੀ ਗੱਲ ਹੈ ਕਿ ਬੱਚੇ ਆਪਣਾ ਜਿਹੜਾ ਭਵਿੱਖ ਆ ਉਹ ਵੀ ਇਹਨਾਂ ਖੇਡਾਂ ਦੇ ਥਰੂ ਦੇਖ ਰਹੇ ਆ ਕਿ ਮੇਰਾ ਇਹ ਪੈਸ਼ਨ ਆ ਸੌਕਰ ਖੇਡਣਾ ਅਤੇ ਮੈਂ ਵੱਡਾ ਹੋ ਕੇ ਇੱਕ ਸੌਕਰ ਪਲੇਅਰ ਬਣਨਾ ਚਾਹੁੰਦਾ ਹਾਂ। ਬੇਟਾ ਤੁਸੀਂ ਇਸ ਗੇਮ ਨੂੰ ਕਿੱਦਾਂ ਦੇਖਦੇ ਹੋ, ਕਿੰਨਾ ਟਾਈਮ ਦਿੰਦੇ ਹੋ ਪ੍ਰੈਕਟਿਸ ਲਈ ਐਂਡ ਕਿਹੜੀ ਟੀਮ 'ਚ ਖੇਡ ਰਹੇ ਹੋ ਇਸ ਵੇਲੇ? ਇਸ ਵੇਲੇ ਮੈਂ ਸਪ੍ਰਿੰਗਫੀਲਡ 'ਚ ਖੇਡਦਾ ਹਾਂ ਬਟ ਇੱਥੇ ਮੈਂ ਸਿੱਖ ਗੇਮ ਵਾਲੀ ਹਾਂ ਅਤੇ ਮੈਂ ਬੀ ਬੀ ਸੀ ਸੀ ਪੰਜਾਬੀ ਕਮਿਊਨਿਟੀ ਕਲੱਬ ਲਈ ਹੁਣ ਖੇਡ ਰਿਹਾ ਹਾਂ ਸਿੱਖ ਗੇਮਾਂ 'ਚ। ਅਤੇ ਕਿੰਨਾ ਕਿੰਨਾ ਟਾਈਮ ਦਿੰਦੇ ਹੋ, ਦਿਨ 'ਚ ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ ਤੁਸੀਂ? ਪ੍ਰੈਕਟਿਸ ਅਬਾਊਟ 1.5 ਆਵਰ ਔਰ 2 ਆਵਰ ਉਹ ਅਦਰਵਾਈਜ਼ ਮੈਂ ਜਦੋਂ ਕਰਦਾ ਪ੍ਰੈਕਟਿਸ ਮੈਂ ਆਪਣੀ ਡ੍ਰਿਬਲਿੰਗ ਡਰਿਲਸ ਕਰਦਾ ਅਤੇ ਫਿਟਨੈਸ ਦੀ ਡਰਿਲਸ ਅਤੇ ਫਿਰ ਸ਼ੂਟਿੰਗ ਦੀ ਡਰਿਲਸ ਬੁੱਕ ਸ਼ੂਟਿੰਗ ਦੀ ਡਰਿਲਸ ਹੁੰਦੀ ਹੈ ਇੱਕ ਡ੍ਰਿਬਲਿੰਗ ਦੀ ਅਤੇ ਫਿਰ ਫਿਟਨੈਸ ਦੀ ਤਿੰਨ ਜੀ। ਸੋ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੂੰਗਾ, ਜਿੱਦਾਂ ਤੁਸੀਂ ਬੱਚੇ ਦੀ ਬੋਲੀ ਦੇਖੀ, ਜਿੱਦਾਂ ਬੱਚੇ ਦਾ ਦੇਖਿਆ ਕਿ ਉਹ ਪੰਜਾਬੀ ਕਿੰਨੀ ਸੋਹਣੀ ਬੋਲਦਾ, ਇੱਥੇ ਇਹਦੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕਿਉਂਕਿ ਸਕੂਲਾਂ ਦੇ ਵਿੱਚ ਇੰਗਲਿਸ਼ ਮਾਹੌਲ ਹੁੰਦਾ, ਇੰਗਲਿਸ਼ ਲੈਂਗੁਏਜ ਹੁੰਦੀ ਆ, ਹਰ ਜਗ੍ਹਾ ਜਿਹੜੀ ਆ ਇੰਗਲਿਸ਼ ਹੁੰਦੀ ਆ। ਸੋ ਪਰ ਜਦੋਂ ਬੱਚੇ ਪੰਜਾਬੀ ਨਾਲ ਜੁੜਦੇ ਆ ਉਹ ਬਹੁਤ ਖੁਸ਼ੀ ਹੁੰਦੀ ਆ, ਪਰ ਉਹਦੇ ਮਗਰ ਅਸਲ ਮਿਹਨਤ ਉਹਨਾਂ ਦੇ ਮਾਪਿਆਂ ਦੀ ਹੁੰਦੀ ਆ ਕਿਉਂਕਿ ਟਾਈਮ ਕੱਢਦੇ ਉਹਨਾਂ ਨੂੰ ਇਸ ਚੀਜ਼ ਲਈ ਸਪੈਸ਼ਲ ਟਾਈਮ ਕੱਢਣਾ ਪੈਂਦਾ ਆ, ਆਪਣੇ ਕੰਮਾਂ ਤੋਂ ਬਾਅਦ ਇੱਕ ਸਪੈਸ਼ਲ ਟਾਈਮ ਆਪਣੇ ਬੱਚਿਆਂ ਨੂੰ ਦੇਣਾ ਪੈਂਦਾ, ਮਾਂ ਬੋਲੀ ਨਾਲ ਜੋੜਨ ਲਈ ਉਹਨਾਂ ਨੂੰ ਕਾਫੀ ਕੰਮ ਕਰਨਾ ਪੈਂਦਾ। ਇਸ ਬੱਚੇ ਦੇ ਜਿਹੜੇ ਫਾਦਰ ਸਾਹਿਬ ਆ ਉਹ ਵੀ ਆਪਣੇ ਨਾਲ ਬੈਠੇ ਹੋਏ ਆ, ਬਾਈ ਜੀ ਹੁਣੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਤੁਸੀਂ ਬੇਟੇ ਨੂੰ ਕਿੱਦਾਂ ਤਿਆਰ ਕਰਦੇ ਹੋ? ਸਭ ਤੋਂ ਪਹਿਲਾਂ ਤਾਂ ਮੈਨੂੰ ਪੰਜਾਬੀ ਬਾਰੇ ਜ਼ਰੂਰ ਦੱਸੋ ਕਿ ਇਹ ਕਿੰਨੇ ਚਿਰ ਦਾ ਸੀ ਜਦੋਂ ਦਾ ਇੱਥੇ ਆਇਆ ਅਤੇ ਸ਼ੁਰੂ ਤੋਂ ਪੰਜਾਬੀ ਇਸੇ ਉਤਸ਼ਾਹ ਨਾਲ ਬੋਲਦਾ ਜੀ? ਹਾਂਜੀ ਇਹ ਇੱਥੇ ਦਾ ਬੋਰਨ ਹੈ ਅਤੇ ਅਸੀਂ ਸਾਰੇ ਘਰ ਪੰਜਾਬੀ ਬੋਲਦੇ ਹਾਂ ਅਤੇ ਇਹ ਸਾਡੇ ਕੋਲ ਹੀ ਪੰਜਾਬੀ ਸਿੱਖਿਆ ਹੈ, ਅਸੀਂ ਮਤਲਬ ਘਰ ਜੋ ਵੀ ਗੱਲਬਾਤ ਕਰਦੇ ਹਾਂ ਉਹ ਪੰਜਾਬੀ 'ਚ ਕਰਦੇ ਹਾਂ। ਇਹ ਬਹੁਤ ਵਧੀਆ ਗੱਲ ਹੈ ਕਿਉਂਕਿ ਅਸੀਂ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ, ਅਸੀਂ ਆਪਣੀ ਮਾਂ ਬੋਲੀ ਨੂੰ ਪਿੱਛੇ ਛੱਡ ਕੇ ਅਤੇ ਅਸੀਂ ਘਰਾਂ ਦੇ ਵਿੱਚ ਵੀ ਮੇਰੇ ਖਿਆਲ ਉੱਦਾਂ ਦਾ ਇਨਵਾਇਰਮੈਂਟ ਦੇ ਦਿੰਦੇ ਹਾਂ, ਉੱਦਾਂ ਦਾ ਮਾਹੌਲ ਬਣਾ ਲੈਂਦੇ ਹਾਂ ਕਿ ਬੱਚੇ ਨੂੰ ਇੰਗਲਿਸ਼ ਵਿੱਚ ਬੋਲਣਾ, ਬੱਚਾ ਜਿੱਦਾਂ ਦਾ ਸਕੂਲ 'ਚ ਬੋਲਦਾ ਉੱਦਾਂ ਦੀ ਜੇ, ਪਰ ਜਿਹੜੀ ਮਾਂ ਬੋਲੀ ਨਾਲ ਰਿਸ਼ਤਾ ਆ ਉਹ ਬਹੁਤ ਸਾਰੀਆਂ ਹੋਰ ਰਿਸ਼ਤੇ ਨੂੰ ਬਣਾ ਕੇ ਰੱਖਦਾ ਆ। ਅਤੇ ਜਦੋਂ ਬੱਚਾ ਮਾਂ ਬੋਲੀ ਤੋਂ ਦੂਰ ਹੁੰਦਾ ਤਾਂ ਸਾਡੇ ਇੱਕ ਪੰਜਾਬੀ ਮਾਹੌਲ ਤੋਂ ਸਾਡੇ ਕਲਚਰ ਤੋਂ ਦੂਰ ਹੋ ਜਾਂਦਾ। ਅਤੇ ਬਾਈ ਜੀ ਤੁਸੀਂ ਇਹਦੀ ਜਿਹੜੀ ਇਹ ਜਿੱਦਾਂ ਖੇਡ ਰਿਹਾ ਇਹਨੂੰ ਕਿੱਦਾਂ ਦੇਖਦੇ ਹੋ, ਕਿੱਦਾਂ ਇਹਦਾ ਜਿਹੜਾ ਆਉਣ ਵਾਲਾ ਭਵਿੱਖ ਦੇਖਦੇ ਹੋ ਇਹਦੇ ਵਿੱਚ? ਇਹਦਾ ਜੀ ਖੇਡਣ ਦਾ ਬਚਪਨ ਤੋਂ ਜਿੱਦਾਂ ਇਹ ਅਰਾਊਂਡ 6 ਸਾਲ ਦਾ ਸੀ ਜਦੋਂ ਉਦੋਂ ਤੋਂ ਇਹ ਮਤਲਬ ਇਹ ਫੁੱਟਬਾਲ ਖੇਡ ਰਿਹਾ ਹੈ, ਇਹਦਾ ਗੋਡ ਗਿਫਟਡ ਆ ਇਹਦਾ ਸ਼ੌਂਕ ਆ। ਅਤੇ ਇਹ ਇਹਨੂੰ ਜਿੰਨਾ ਕੁ ਮੇਰੇ ਕੋਲੋਂ ਟਾਈਮ ਨਿਕਲਦਾ ਖੁਦ ਕੋਲੋਂ ਕੰਮ ਤੋਂ ਇਲਾਵਾ, ਜਿਵੇਂ ਸ਼ਾਮ ਨੂੰ ਜੇ ਸਮਾਂ ਆਵੇ ਉਦੋਂ ਮੈਂ ਸਮਾਂ ਦਿੰਦਾ, ਜੋ ਗੇਮਾਂ ਹੁੰਦੀਆਂ ਮੈਂ ਆਪਣੀ ਛੁੱਟੀ ਕਰਕੇ ਕੰਮ ਤੋਂ ਉਦੋਂ ਮੈਂ ਇਹਦੇ ਨਾਲ ਹੁੰਦਾ ਅਤੇ ਇਹਦਾ ਆਪਣਾ ਸ਼ੌਂਕ ਆ ਜੀ। ਸੋ ਜਿੱਦਾਂ ਬਾਈ ਜੀ ਨੇ ਦੱਸਿਆ ਕਿ ਕੰਮ ਨੂੰ ਆਪਣੇ ਕੰਮ ਨੂੰ ਪਿੱਛੇ ਰੱਖ ਕੇ ਅਤੇ ਉਹਦੇ ਸ਼ੌਂਕ ਨੂੰ ਬੱਚੇ ਦੇ ਸ਼ੌਂਕ ਨੂੰ ਦੇਖਣਾ, ਉਹਨੂੰ ਪਾਲਣਾ, ਬੱਚੇ ਦੇ ਸ਼ੌਂਕ ਨੂੰ ਪਾਲਣਾ ਅਤੇ ਨਾਲ ਦੀ ਨਾਲ ਆਪਣਾ ਟਾਈਮ ਦੇਣਾ, ਜਿਹੜਾ ਕਿਤੇ ਨਾ ਕਿਤੇ ਅਸੀਂ ਇੱਥੇ ਭੁੱਲ ਜਾਂਦੇ ਇਸ ਚੀਜ਼ ਦੇ ਵਿੱਚ ਕਿ ਇੱਥੇ ਆਪਣੀਆਂ ਸ਼ਿਫਟਾਂ ਦੇ ਵਿੱਚ ਆਪਣੇ ਕੰਮਾਂ 'ਚ ਬਿਜ਼ੀ ਹੋ ਕੇ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਅਤੇ ਜਿਹੜਾ ਉਹ ਕਨੈਕਸ਼ਨ ਹੁੰਦਾ ਉਹ ਕਿਤੇ ਨਾ ਕਿਤੇ ਟੁੱਟ ਜਾਂਦਾ ਆ। ਅਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕੰਮ ਕਰ ਰਹੇ ਹੋ ਅਤੇ ਇਹ ਜਿਹੜੀਆਂ ਸਿੱਖ ਗੇਮਾਂ ਹੋ
ਰਹੀਆਂ, ਇਹਨੂੰ ਕਿੱਦਾਂ ਦੇਖਦੇ ਹੋ? ਜਿਹੜੀਆਂ ਇਹ ਬੱਚਿਆਂ ਨੂੰ ਉਤਸ਼ਾਹਿਤ ਕਰਦੀਆਂ, ਹੋਰ ਬੱਚਿਆਂ ਨੂੰ ਇਹ ਆਪਣਾ ਕਾਫੀ ਮਦਦ ਕਰਦੀਆਂ ਇਹਦੇ ਵਿੱਚ? ਹਾਂਜੀ, ਇਹ ਬਹੁਤ ਵਧੀਆ ਗੱਲ ਹੈ। ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਟੂਰਨਾਮੈਂਟ ਕਮੇਟੀ ਦੇ, ਸਾਰੀਆਂ ਸਹਿਯੋਗੀ ਸੰਸਥਾਵਾਂ ਦੇ, ਔਰ ਇੰਡੋਸ ਟੀਵੀ ਦਾ ਵੀ ਜਿਹੜੇ ਕਵਰ ਕਰ ਰਹੇ ਨੇ। ਵੀ ਇਹ ਬਹੁਤ ਵਧੀਆ ਗੱਲ ਆ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਅਤੇ ਬੱਚਿਆਂ ਨੂੰ ਖੇਡਾਂ ਨਾਲ ਜੋੜਨਾ, ਇਹ ਬਹੁਤ ਵੱਡਾ ਉਪਰਾਲਾ ਹੈ। ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਮੈਨੂੰ ਲੱਗਦਾ ਕਿ ਤੁਹਾਡੇ ਵੱਲ ਦੇਖ ਕੇ ਇੱਕ ਵਧੀਆ ਮੈਸੇਜ ਸਾਡੇ ਸਰੋਤਿਆਂ ਨੂੰ ਜ਼ਰੂਰ ਮਿਲਿਆ ਹੋਊਗਾ ਕਿ ਜਿੱਥੇ ਕਮਾਈ ਕਰਨੀ, ਪੈਸਾ ਕਮਾਉਣਾ ਘਰ ਦੇ ਲਈ ਜ਼ਰੂਰੀ ਆ, ਉੱਥੇ ਕਿਤੇ ਨਾ ਕਿਤੇ ਬੱਚਿਆਂ ਨੂੰ ਟਾਈਮ ਦੇਣਾ ਉਹ ਵੀ ਬਹੁਤ ਜ਼ਿਆਦਾ, ਉਹ ਮੇਰੇ ਖਿਆਲ ਅੱਜ ਸਮੇਂ ਦੀ ਮੰਗ ਆ। ਕਿਉਂਕਿ ਬੱਚਾ ਜਦੋਂ ਇੱਥੋਂ ਦੇ ਇੰਗਲਿਸ਼ ਮਾਹੌਲ 'ਚ ਪਲਦਾ ਤਾਂ ਜਦੋਂ ਸਾਡੇ ਮਾਂ ਪਿਓ ਵੱਲੋਂ ਟਾਈਮ ਨਹੀਂ ਦਿੱਤਾ ਜਾਂਦਾ ਤਾਂ ਉਹ ਜਿਹੜਾ ਕਿਤੇ ਨਾ ਕਿਤੇ ਬੱਚਾ ਉੱਧਰ ਨੂੰ ਮੂਵ ਹੋ ਜਾਂਦਾ, ਆਪਣੇ ਕਲਚਰ ਤੋਂ, ਆਪਣੇ ਪੰਜਾਬੀ ਮਾਹੌਲ ਤੋਂ ਟੁੱਟ ਕੇ ਅਤੇ ਇੰਗਲਿਸ਼ ਕਲਚਰ ਵੱਲ ਢਲਦਾ ਜਾਂਦਾ, ਜੋ ਕਿ ਬਹੁਤ ਜ਼ਿਆਦਾ ਅੱਗੇ ਜਾ ਕੇ ਪਰੇਸ਼ਾਨੀ ਸਾਨੂੰ ਆਉਂਦੀ ਆ। ਸੋ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ ਜੀ।